ਬਾਬੇ ਹੋ ਜਿਵੇਂ ਕਰਦੇ ਨੇ ਹਾਂ ਵੈਸੇ ਰਾਹ 'ਚ ਜ਼ਿੰਦਗੀ 'ਚ ਨਹੀਂ ਆਇਆ ਹੋਣਾ ਨਾ ਵੈਸੇ ਰਸਤਾ ਹੈ ਬੜਾ ਖਤਰਨਾਕ ਸੱਚੀਆਂ ਨਾ ਕਰਵਾ ਗੰਦੇ ਨਾਲੇ ਵਾਲੇ ਲੈ ਜਾਓ ਤੁਸੀਂ ਲੈ ਜਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਅਸਲਾਮ ਵਾਲੇਕੁਮ ਐ ਵਿੱਚ ਬਿੱਲ ਆ ਗਏ ਨੇ ਉਹਨਾਂ ਦਾ ਬਿੱਲ ਆ ਗਿਆ ਵਸੀਮ ਨੂੰ ਹੀ ਸਦਮਾ ਪਹੁੰਚ ਜਾਣਾ ਵਾਲੇਕੁਮ ਅਸਲਾਮ ਸਰ ਬਿੱਲ ਆਏ ਹਾਂ ਪਤਾ ਮੈਂ ਉਹ ਅੱਗੇ ਤਾਂ ਬਸ ਮੈਂ ਕਿ ਬਿੱਲ ਆ ਗਿਆ ਵਸੀਮ ਨੂੰ ਸਦਮਾ ਪਹੁੰਚ ਗਿਆ ਕਿਤਨਾ ਪਹੁੰਚ ਗਿਆ ਕਿਤਨਾ ਕਿੰਨਾ ਹੋ ਸਕਦਾ ਜਸ ਕਰ 2000 ਬਸ 3000 ਉਹ ਸਰ ਦੀ ਹੈ 130 0 ਯੂਨਿਟ ਮਤਲਬ 0 ਯੂਨਿਟ 130 ਰੁਪਏ 130 ਰੁਪਏ ਬਿੱਲ ਆ ਗਿਆ ਇੱਥੋਂ ਦਾ ਕਿਵੇਂ ਪਤਾ ਨਹੀਂ ਕਸਮੇ ਕਸਮੇ ਆਜ ਕੇ ਦਿਨ ਕੇ ਲਈ ਬੰਦਾ ਦੁਨੀਆ ਕਾ ਖੁਸ਼ ਨਸੀਬ ਆਦਮੀ ਹੈ ਕਿਉਂਕਿ ਇਨਕਾ ਬਿੱਲ ਆਇਆ ਹੈ ਜ਼ੀਰੋ ਔਰ ਸਾਰਾ ਮਹੀਨਾ ਇਸਨੇ ਕੁੱਟ ਕੇ ਬਿਜਲੀ ਚਲਾਈ ਹੈ ਕੰਪਿਊਟਰ ਜੋ ਹੈ ਨਾ ਇਸਕੇ ਇਸਨੇ ਦੂੜੇ ਨਿਕਾਲੀ ਹੈ ਕੰਪਿਊਟਰ ਕੀ ਚਲੇ ਚਲੀਏ ਫਿਰ ਸਾਲਮ ਹੈ ਚਾਦਰ ਲੈਣਾ ਦਾ ਨਾ ਬਾਬੇ ਹੋ ਜਿਵੇਂ ਕਰਦੇ ਨੇ ਬਾਬੇ ਲੈਣਾ ਨਾ ਇਥੋਂ ਜੀ ਕਰਦੇ ਨੇ ਹਾਂ ਆ ਬਾਬੇ ਇੰਜ ਕਰਦੇ ਨੇ ਨਿਓ ਮੈਂ ਥੱਲੇ ਕਰ ਸੂ ਕਮਲਿਆ ਇਥੋਂ ਜੀ ਕਰਦੇ ਨੇ ਠੀਕ ਹੈ ਠੀਕ ਹੈ ਮੈਂ ਇਤਨਾ ਸੁਰੀਲਾ ਗਾਣਾ ਗਾ ਰਿਹਾ ਨਾ ਆਪਣੇ ਫੈਨਸ ਵਾਸਤੇ ਜਿਹੜੇ ਮੇਰੇ ਕੋਲ 40-50 ਆਏ ਹਨ ਅਤੇ ਉਹਦੇ ਵਿੱਚ ਵੀ ਪੰਗੇ ਲੈ ਰਹੇ ਹਾਂ ਜਾ ਕੇ ਚੈੱਕ ਕਰ
ਅੱਜ ਨਵਾਂ ਰੂਟ ਟਰਾਈ ਕਰਦੇ ਹਾਂ, ਉਹਨਾਂ ਦਾ ਨਵੇਂ ਰਾਤ ਲੈ ਲੈਂਦਾ। ਨਹੀਂ ਭਾਈ ਅਸੀਂ ਉਦੋਂ ਆਏ ਮੇਨ ਸਿੱਧਾ ਸਾਲਮ ਵਾਲੀ ਸਾਈਡ ਕਰਾਂ, ਇਹ ਤੈਨੂੰ ਪਤਾ ਲੱਗਦਾ ਹੋਵੇ। ਹੈ ਅੱਗੇ ਅੱਗੇ ਗੁਫਾ 'ਚੋਂ ਆਇਆ ਤੂੰ ਕਿਤੇ? ਸੀਮ ਸਾਹਿਬ ਆਪ ਕੁਛ ਕਹਿਣਾ ਚਾਹੇਂਗੇ? ਪੈਸੇ ਹੋਣ ਤੋਂ ਵੀ ਖੋ ਲੈਂਦੇ ਨੇ, ਇਹਨਾਂ ਪੈਸੇ ਨਾ ਨਿਕਲਣ ਤੇ ਕੁਤੇੜਾ ਵੀ ਮਾਰਦੇ। السلام علیکم، ہم وسیم صاحب کے موبائل پہ بلاگ بنا رہے ہیں، ہم پھلروان سے بھلوال جا رہے ہیں۔ بسم اللہ یار، بسم اللہ وسیم استغفر اللہ، تو انجار دی گل کر کیویں سکدا میں؟ گل کر تن شرم نہیں آئی گل کرن لگیا؟ یا اللہ پاک معاف کری، گنہگار بندہ اینو نہیں پتا اجے نادان ہے، موبائل پہ بنا رہے ہیں یہ کہہ رہے ہیں ٹکرا، اجے نادان اینو نہیں پتا۔ لیکن یار ساری گلاں چھڑ میں کتنا سونا لگ رہا ہے، ہاں ہی سونا ਤੇਰੇ ਯਾਰ ਰਤਨੀ ਨਾਲ ਰੋਜ਼ਾਨਾ ਸਵੇਰੇ ਉੱਠਿਆ ਫੇਸ ਵਾਸ਼ ਮੜਿਆ ਮੂੰਹ ਤੇ ਕੁੰਚਿਆ ਲਾਣ, ਮੈਂ ਮੂੰਹ ਹੀ ਨਹੀਂ ਧੋਂਦਾ। ਚਲੋ ਅੱਜ ਅੱਜ ਹੌਲੀ ਹੌਲੀ ਖੁੱਲ ਰਿਹਾ, ਮੇਰੇ ਕੋਲ ਸੱਚੀਆਂ ਨਾ ਕਰਵਾ, ਹੌਲੀ ਹੌਲੀ ਖੁੱਲਦਾ ਪਿਆ। ਅਸੀਂ ਆ ਪਿੰਡਾਂ ਆੜੇ ਜੱਟ ਚਾਚਾ ਕੀ ਸਟਾਰ 143 ਆਈ ਲਵ ਯੂ। ਵੈਸੇ ਰਾਹ 'ਚ ਜ਼ਿੰਦਗੀ 'ਚ ਨਹੀਂ ਆਇਆ ਹੋਣਾ ਨਾ, ਇਹਦੇ ਠੀਕ ਹੈ ਵੈਸੇ ਮੈਂ ਤੈਨੂੰ ਵਿਜੇ ਸਮਝਿਆ ਨਾ ਜੀ। ਮੈਂ ਆਪ ਸਭ ਸੇ ਮਾਜ਼ਰਤ ਖਾ ਹੂੰ। ਕਰ ਲਿਆ ਹੋਰ ਵਸੀਮ, ਮੇਰੇ ਕੰਨ ਚੈੱਕ ਕਰੀ ਕੀ ਹੈ? ਕੀੜਾ ਵੜ ਗਈ? ਨਹੀਂ ਨਹੀਂ ਫੋਨ ਆਉਂਦਾ ਪਿਆ। ਚੱਲ ਮੈਂ ਬਰਬਾਦ ਮੁਝੇ ਪਿਆਰ ਹੁਆ ਥਾ।